Hello everyone, welcome to Stray Shortcut. Here study becomes easier। ਤਾਂ ਆਪਾਂ ਲੈ ਕੇ ਆਏ ਜੀ ਤੁਹਾਡੇ ਲਈ ਐਨਾਲਿਸਿਸ ਕਿ ਥਰਡ ਲਿਸਟ ਜਿਹੜੀ ਆ ਉਹ ਆਵੇਗੀ ਕਿ ਨਹੀਂ ਆਵੇਗੀ 3704 ਮਾਸਟਰ ਕੈਡਰ ਦੇ ਰਿਲੇਟਡ। ਬਹੁਤ ਸਾਰੀ ਕੁਐਰੀਜ਼ ਇਹੀ ਕਮੈਂਟਸ ਆ ਰਹੇ ਸੀ ਕਿ ਮੈਮ ਹੁਣ ਦੱਸੋ ਕਿ ਅਗਲੀ ਇੱਕ ਹੋਰ ਲਿਸਟ ਆਏਗੀ ਕਿ ਨਹੀਂ ਆਏਗੀ। ਤਾਂ ਉਹਦਾ ਇਹੀ ਡਿਟੇਲਡ ਐਨਾਲਿਸਿਸ ਲੈ ਕੇ ਮੈਂ ਤੁਹਾਡੇ ਲਈ ਵੀਡੀਓ ਆਈ ਹਾਂ, ਕਿਉਂਕਿ ਆਪਾਂ ਨੂੰ ਪਤਾ ਹੈ ਦੇਖੋ ਫਸਟ ਲਿਸਟ ਪ੍ਰੋਵੀਜ਼ਨਲ ਲਿਸਟ ਜਿਹੜੀ ਆ ਆਊਟ ਹੋ ਗਈ ਸੀ, ਉਹਨਾਂ ਨੂੰ ਆਫਰ ਲੈਟਰ ਵੀ ਦੇ ਦਿੱਤੇ ਗਏ ਆ। ਉਸਦੇ ਐਨਾਲਿਸਿਸ ਦੇ ਰਿਗਾਰਡਿੰਗ ਵੀ ਆਪਾਂ ਵੀਡੀਓ ਚੈਨਲ ਤੇ ਬਣਾ ਰੱਖੀ ਹੈ। ਡਾਕੂਮੈਂਟਸ ਉਸ ਤੋਂ ਬਾਅਦ ਜਿਹੜਾ ਕਿਹੜੇ ਚਾਹੀਦੀਆਂ ਕੀ ਨੈਕਸਟ ਪ੍ਰੋਸੈਸ ਹੋਏਗਾ ਉਸਦੀ ਵੀਡੀਓ ਵੀ ਡਿਟੇਲਡ ਮੈਨੇ ਵੀਡੀਓ ਬਣਾਈ ਹੈ। ਆਈ ਬਟਨ 'ਤੇ ਕਲਿੱਕ ਕਰਕੇ ਤੁਹਾਨੂੰ ਉਹਦੀ ਵੀਡੀਓ ਜਿਹੜੀ ਮਿਲ ਜੇਗੀ। ਤੇ ਉਸ ਤੋਂ ਬਾਅਦ ਜਿਹੜੀ ਹੁਣ ਸੈਕਿੰਡ ਲਿਸਟ ਆਈ ਹੈ ਜੀ, ਇਹ ਆਈ ਹੈ ਸਕਰੂਟਨੀ ਲਈ। ਉਹਨਾਂ ਨੂੰ ਸਕਰੂਟਨੀ ਲਈ ਬੁਲਾਇਆ ਗਿਆ ਤੇ ਇਹਦੇ ਵਿੱਚੋਂ ਜਦ ਕੈਂਡੀਡੇਟ ਸਿਲੈਕਟ ਹੋਣਗੇ ਤਾਂ ਫਿਰ ਉਹਨਾਂ ਦੀ ਸੈਕਿੰਡ ਪ੍ਰੋਵੀਜ਼ਨਲ ਲਿਸਟ ਆਏਗੀ। ਤੇ ਬਾਕੀ ਥਰਡ ਲਿਸਟ ਆ ਸਕਦੀ ਹੈ ਕਿ ਨਹੀਂ ਆ ਸਕਦੀ, ਤਾਂ ਕੀ ਰੀਜ਼ਨ ਹੈ ਅਗਰ ਆਏਗੀ ਤਾਂ ਉਹਦੇ ਸਾਰੇ ਡਿਟੇਲਡ ਐਨਾਲਿਸਿਸ ਜਿਹੜੇ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ। ਤਾਂ ਸ਼ੁਰੂ ਕਰਦੇ ਹਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀ ਸਾਰੇ ਲੇਟੈਸਟ ਵੀਡੀਓ ਦੀ ਨੋਟੀਫਿਕੇਸ਼ਨ ਟਾਈਮ ਸਿਰ ਤੇ ਸਭ ਤੋਂ ਪਹਿਲਾਂ ਮਿਲੇਗੀ। ਤਾਂ ਸ਼ੁਰੂ ਕਰਦੇ ਹਾਂ ਜੀ ਵੀਡੀਓ ਨੂੰ। ਹਾਂਜੀ, ਤਾਂ ਦੇਖਦੇ ਹਾਂ ਆਪਾਂ। ਦੇਖੋ ਫਸਟ ਲਿਸਟ ਜਿਹੜੀ ਆਈ ਸੀ ਉਹ ਸੀਗੀ ਜੀ ਪ੍ਰੋਵੀਜ਼ਨਲ ਲਿਸਟ। ਮੈਨੂੰ ਧਿਆਨ ਨਾਲ ਸੁਣਿਓ ਇਸ ਪੂਰੀ ਵੀਡੀਓ ਦੇ ਵਿੱਚ ਕਿ ਫਸਟ ਲਿਸਟ ਜਿਹੜੀ ਆਈ ਸੀ ਉਹ ਆਈ ਸੀ ਜੀ ਪ੍ਰੋਵੀਜ਼ਨਲ ਲਿਸਟ, ਯਾਨੀ ਕਿ ਉਹ ਲਿਸਟ ਜਿਨ੍ਹਾਂ ਨੂੰ ਆਫਰ ਲੈਟਰ ਦਿੱਤੇ ਜਾਣੇ ਸੀ ਉਹਨਾਂ ਨੂੰ ਆਪਾਂ ਪ੍ਰੋਵੀਜ਼ਨਲ ਲਿਸਟ ਕਹਿੰਦੇ ਹਾਂ। ਤੇ ਉਹ ਕੁਝ ਕਰੀਬਨ 2823 ਦੇ ਕੈਂਡੀਡੇਟ ਸੀਗੇ ਫਸਟ ਲਿਸਟ 'ਤੇ। ਜਿਹੜੀ ਹੁਣ ਸੈਕਿੰਡ ਲਿਸਟ ਆਈ ਹੈ ਜੀ ਉਹ ਆਈ ਹੈ ਸਕਰੂਟਨੀ ਲਈ। ਸੈਕਿੰਡ ਲਿਸਟ ਆਈ ਹੈ ਯਾਨੀ ਕਿ ਉਹਨਾਂ ਕੈਂਡੀਡੇਟਸ ਦੀ ਸਕਰੂਟਨੀ ਹੋਣੀ ਹੈ, ਉਹ ਪ੍ਰੋਵੀਜ਼ਨਲ ਲਿਸਟ ਨਹੀਂ ਹੈਗੀ। ਉਹ 300 ਬੱਚਾ ਜਿਹੜਾ ਉੱਥੇ ਕਰੀਬਨ ਬੁਲਾਇਆ ਗਿਆ ਇਸ ਸੈਕਿੰਡ ਲਿਸਟ ਦੇ ਵਿੱਚ, ਉਹ ਸਕਰੂਟਨੀ ਵਾਸਤੇ ਬੁਲਾਇਆ ਗਿਆ। ਤੇ ਹੁਣ ਜੇ ਸਕਰੂਟਨੀ ਜਿਹੜੀ ਇਹਨਾਂ ਕੈਂਡੀਡੇਟਸ ਦੀ ਹੁੰਦੀ ਹੈ ਤਾਂ ਉਹਦੇ ਵਿੱਚੋਂ ਜਿੰਨੇ ਸਿਲੈਕਟ ਹੁੰਦੇ ਆ ਸਕਰੂਟਨੀ ਦੇ ਵਿੱਚ, ਤਾਂ ਫਿਰ ਆਪਾਂ ਕਹਾਂਗੇ ਕਿ 2823 ਪਲੱਸ ਉਹ ਜਿਹੜੇ ਕੈਂਡੀਡੇਟਸ ਆ ਉਹ ਸਿਲੈਕਟ ਹੋ ਜਾਣਗੇ ਟੋਟਲ। ਤੇ ਮੰਨ ਲਓ ਅਗਰ ਆਪਾਂ ਫੋਰ ਐਗਜ਼ਾਮਪਲ ਹੁਣ ਲਈ ਲਗਾ ਕੇ ਚੱਲੀਏ ਕਿ ਮੰਨ ਲਓ 300 ਦਾ 300 ਜਿਹੜਾ ਬੱਚਾ ਉਹਦੇ ਵਿੱਚ ਅਗਰ ਕੈਂਡੀਡੇਟ ਸਿਲੈਕਟ ਹੋ ਜਾਂਦਾ ਸੈਕਿੰਡ ਪ੍ਰੋਵੀਜ਼ਨਲ ਲਿਸਟ ਲਈ, ਅਗਰ 300 ਬੱਚਾ ਸਿਲੈਕਟ ਹੋ ਜਾਂਦਾ ਹੈ ਤਾਂ ਟੋਟਲ ਸਿਲੈਕਟਡ ਜਿਹੜੇ ਫਿਰ ਆਪਣੇ ਇੱਥੇ ਕਿੰਨੇ ਬਣ ਜਾਣਗੇ ਜੀ, ਉਹ ਬਣ ਜਾਣਗੇ 3123, ਯਾਨੀ ਕਿ 3100 ਦੇ ਕਰੀਬ ਜਿਹੜਾ ਹੈਗਾ ਉਹ ਕੈਂਡੀਡੇਟ ਇੱਥੇ ਸਿਲੈਕਟ ਹੋ ਜਾਊਗਾ। ਤਾਂ ਅਗਰ ਆਪਾਂ ਦੇਖੀਏ 3704 ਟੋਟਲ ਪੋਸਟਾਂ ਹੈਗੀਆਂ ਨੇ, ਉਹਦੇ ਵਿੱਚੋਂ 3123 ਜਿਹੜਾ ਹੈ ਟੋਟਲ ਕੈਂਡੀਡੇਟ ਅਗਰ ਇੱਥੇ ਸਿਲੈਕਟ ਹੋ ਜਾਂਦਾ, ਆਪਾਂ ਇਹ ਮੰਨ ਕੇ ਚੱਲੇ ਹਾਂ ਵੀ ਸੈਕਿੰਡ ਲਿਸਟ ਜਿਹੜਾ 300 ਸਕਰੂਟਨੀ ਲਈ ਬੁਲਾਇਆ ਵੀ ਉਹ ਸਾਰਾ ਸਿਲੈਕਟ ਅਗਰ ਹੋ ਜਾਂਦਾ 300 ਦਾ 300, ਤਾਂ ਫਿਰ ਜਿਹੜਾ ਹੈ ਹਲੇ ਵੀ 3704 ਦੇ ਵਿੱਚੋਂ ਅਗਰ ਆਪਾਂ 3100 ਦੇ ਕਰੀਬ 3123 ਦੇ ਕਰੀਬ ਅਗਰ ਆਪਾਂ ਮਾਈਨਸ ਕਰ ਦਈਏ, 581 ਜਿਹੜੇ ਹੈਗੇ ਨੇ ਸੀਟਸ ਉਹ ਹਲੇ ਵੀ ਖਾਲੀ ਨੇਗੀਆਂ। ਹੁਣ ਹਲੇ ਆਪਾਂ ਨੂੰ ਪਤਾ ਹੈ ਜੀ ਸਪੋਰਟਸ ਦੀ ਜਿਹੜੀ ਲਿਸਟ ਹੈਗੀ ਆ ਉਹ ਵੀ ਹਲੇ ਬਾਕੀ ਹੈ ਉਹ ਨਹੀਂ। ਤੇ ਅਗਰ ਆਪਾਂ ਸਪੋਰਟਸ ਦੇ ਜਿਹੜੀ ਸੀਟਸ ਦੇਖੀਏ ਤਾਂ ਕਰੀਬਨ 270 ਦੇ ਕਰੀਬ ਜਿਹੜੀ ਹੈਗੀ ਆ ਉਹਦੀ ਜਿਹੜੀ ਟੋਟਲ ਪੋਸਟਾਂ ਹੈਗੀਆਂ ਨੇ ਸਪੋਰਟਸ ਦੀਆਂ, 270-71 ਦੇ ਕਰੀਬ ਜਿਹੜੀ ਟੋਟਲ ਪੋਸਟਾਂ ਹੈਗੀਆਂ ਜੀ ਸਪੋਰਟਸ ਦੀਆਂ। ਤੇ ਆਪਾਂ ਨੂੰ ਪਤਾ ਸੈਕਿੰਡ ਲਿਸਟ ਦੇ ਵਿੱਚ ਸਕਰੂਟਨੀ ਲਈ ਸਪੋਰਟਸ ਦੇ ਵੀ ਕੁਝ ਕੈਂਡੀਡੇਟਸ ਬੁਲਾਏ ਆ, 6-7 ਆਈ ਥਿੰਕ ਕੈਂਡੀਡੇਟਸ ਹੈਗੇ ਆ ਜਿਹੜੇ ਸਪੋਰਟਸ ਲਈ ਬੁਲਾਏ ਗਏ ਸੈਕਿੰਡ ਸਕਰੂਟਨੀ ਦੇ ਵਿੱਚ। ਤਾਂ 271 ਦੇ ਵਿੱਚੋਂ ਅਗਰ ਆਪਾਂ ਕਹੀਏ ਕਿ ਫਸਟ ਜਿਹੜੀ ਪ੍ਰੋਵੀਜ਼ਨਲ ਲਿਸਟ ਹੈ ਉਹਦੇ ਵਿੱਚ ਜਿਹੜੇ ਸਪੋਰਟਸ ਦੇ ਕੈਂਡੀਡੇਟ ਹੈਗੇ ਆ ਤਾਂ 60-65 260-65 ਦੇ ਕਰੀਬ ਵੀ ਅਗਰ ਉਹਨਾਂ ਦੀ ਲਿਸਟ ਆਉਂਦੀ ਹੈ, ਹਾਂਜੀ, ਤਾਂ 581 ਦੇ ਵਿੱਚੋਂ ਅਗਰ ਆਪਾਂ 265 ਵੀ ਮਾਈਨਸ ਕਰ ਲੈਂਦੇ ਹਾਂ ਤਾਂ ਵੀ ਜੀ 316 ਜਿਹੜੇ ਕੈਂਡੀਡੇਟਸ ਆ ਉਹ ਹਲੇ ਰਿਮੇਨਿੰਗ ਹੈਗੇ ਆ। ਯਾਨੀ ਕਿ ਜਿਹੜੀ ਉਸ ਤੋਂ ਬਾਅਦ ਇੱਕ ਹੋਰ ਲਿਸਟ ਆਉਣੀ ਹੈ ਸਕਰੂਟਨੀ ਲਈ, ਉਹ 316 ਕੈਂਡੀਡੇਟਸ ਦੀ ਤਾਂ ਪੱਕੀ ਆਉਣੀ ਹੀ ਆਉਣੀ ਹੈ। 316 ਕੈਂਡੀਡੇਟਸ ਦੀ ਸਕਰੂਟਨੀ ਵਾਸਤੇ ਇੱਕ ਲਿਸਟ ਹੋਰ 101% ਜਿਹੜੀ ਆ ਉਹ ਆਏਗੀ ਹੀ ਆਏਗੀ, ਅਗਰ ਆਪਾਂ ਸਾਰਿਆਂ ਨੂੰ ਸਿਲੈਕਟ ਮੰਨ ਵੀ ਲੈਂਦੇ ਹਾਂ ਇਹਦੇ ਵਿੱਚ। ਹਾਂਜੀ, ਹੁਣ ਪਰ ਇੱਕ ਗੱਲ ਹੋਰ ਵੀ ਹੈਗੀ ਹੈ ਜੀ ਇਹਦੇ ਵਿੱਚ ਕਿ ਫਸਟ ਲਿਸਟ ਦੇ ਵਿੱਚ ਜਿਹੜੇ ਕੈਂਡੀਡੇਟਸ ਬੁਲਾਏ ਗਏ ਸੀਗੇ ਉਹ ਜੀ ਉਹਨਾਂ ਦੇ ਵਿੱਚੋਂ ਆਪਾਂ ਨੂੰ ਪਤਾ ਹੈ ਫਿਰ ਉਸ ਤੋਂ ਬਾਅਦ ਐਬਸੈਂਟਸ ਜਿਹੜੇ ਹੈਗੇ ਉਹਨਾਂ ਨੂੰ ਬੁਲਾਏ ਗਏ ਸੀ। ਦੇਖੋ ਇੱਕ ਤਾਂ ਹੋ ਸਕਦਾ ਹੈ ਕਿ ਕੁਛ ਮੇ ਬੀ ਐਬਸੈਂਟ ਦੇ ਵਿੱਚੋਂ ਵੀ 1-2 ਐਬਸੈਂਟ ਰਹਿ ਗਏ ਹੋਣਗੇ, ਕਿਉਂਕਿ ਕਈ ਜਿਹੜੇ ਹੈ ਨਹੀਂ ਪਹੁੰਚ ਪਾਉਂਦੇ ਜਾਂ ਫਿਰ ਕਈ ਜਿਹੜੇ ਬਾਰਡਰ ਏਰੀਆ ਦੇ ਵਿੱਚ ਲੈਣਾ ਨਹੀਂ ਚਾਹੁੰਦੇ, ਕਿਉਂਕਿ ਐਸੇ ਵੀ ਕੈਂਡੀਡੇਟਸ ਬਹੁਤ ਹੈ, ਮੈਨੂੰ ਖੁਦ ਨੂੰ ਕਮੈਂਟਸ ਬਹੁਤ ਆ ਰਹੇ ਸੀਗੇ ਕਿ ਅਸੀਂ ਬਾਰਡਰ ਏਰੀਆ ਦੇ ਵਿੱਚ ਨਹੀਂ ਲੈਣਾ ਚਾਹੁੰਦੇ। ਤਾਂ ਉੱਦਾਂ ਕਰਕੇ ਵੀ ਕੁਛ ਜਿਹੜੇ ਹੈਗੇ ਕੈਂਡੀਡੇਟਸ ਇੱਥੋਂ ਨਿਕਲ ਜਾਂਦੇ ਆ। ਪਲੱਸ ਤੁਹਾਨੂੰ ਪਤਾ ਹੈ ਕਿ ਫਸਟ ਲਿਸਟ ਦੇ ਵਾਲੇ ਕੈਂਡੀਡੇਟਸ ਨੂੰ ਇੱਕ ਸਬਜੈਕਟ ਚੂਜ਼ ਕਰਨ ਦਾ ਸੈਲਫ ਡਿਕਲੇਰੇਸ਼ਨ ਫਾਰਮ ਫਿਲ ਕਰਵਾਇਆ ਗਿਆ ਸੀ ਕਿ ਜਿਨ੍ਹਾਂ ਨੇ 2-2 ਸਬਜੈਕਟਸ ਦੇ ਵਿੱਚ ਆਪਣਾ ਫਾਰਮ ਫਿਲ ਕੀਤਾ ਹੁੰਦਾ ਤਾਂ ਉਹਨਾਂ ਨੇ ਕਿਹੜਾ ਸਬਜੈਕਟ ਜਿਹੜਾ ਹੁਣ ਚੂਜ਼ ਕਰਨਾ ਹੈ। ਤਾਂ ਕੁਝ ਕੈਂਡੀਡੇਟਸ ਤਾਂ ਉੱਥੋਂ ਸਬਜੈਕਟ ਜਿਹੜਾ ਇੱਕ ਚੂਜ਼ ਕਰਕੇ ਜਿਹੜੇ ਆ ਉਹ ਕਰ ਲੈਂਦੇ ਆ, ਤਾਂ ਦੂਸਰੇ ਸਬਜੈਕਟ ਦੇ ਵਿੱਚੋਂ ਫਿਰ ਉਹ ਕੈਂਡੀਡੇਟਸ ਜ਼ਰੂਰ ਉੱਥੋਂ ਸੀਟਸ ਵੇਕੈਂਟ ਹੋਈਆਂ ਹੋਣਗੀਆਂ। ਤਾਂ ਉਹ ਕਾਰਨ ਕਰਕੇ ਵੀ ਇੱਥੋਂ ਜਿਹੜੀਆਂ ਹੈਗੀਆਂ ਨੇ ਉਹ ਸੀਟਸ ਜਿਹੜੀਆਂ ਨੇ ਉਹ ਵੇਕੈਂਟ ਹੋਣਗੀਆਂ ਫਸਟ ਲਿਸਟ ਦੇ ਵਿੱਚੋਂ।
ਤਾਂ ਉਹ ਸੀਟਸ ਵੀ ਖਾਲੀ ਹੋਣਗੀਆਂ। ਤਾਂ 316 ਦੇ ਕਰੀਬ ਤਾਂ ਪੱਕਾ ਹੀ ਜਿਹੜੀ ਹੈਗੀ ਆ ਉਹ ਇੱਕ ਲਿਸਟ ਸਕਰੂਟਨੀ ਵਾਸਤੇ ਹੋਰ ਆਏਗੀ। ਬਾਕੀ ਕਿੰਨੇ ਐਬਸੈਂਟ ਕਰਕੇ, ਕਿੰਨਾ ਸਬਜੈਕਟ ਚੂਜ਼ ਹੋਣ ਕਰਕੇ ਹੋਰ ਵੀ ਜਿਹੜੀਆਂ ਸੀਟਸ ਖਾਲੀ ਹੁੰਦੀਆਂ ਨੇ ਹੁਣ ਉਹ ਵੀ ਹੋਣਗੀਆਂ, ਪਰ ਕਿੰਨੀਆਂ ਹੋਣਗੀਆਂ ਇਹ ਤਾਂ ਜੀ ਲਿਸਟ ਆਏ 'ਤੇ ਹੀ ਪਤਾ ਚੱਲੇਗੀ। ਪਰ ਹਾਂ ਇੰਨਾ ਮੈਂ ਕਹਿ ਦਿੰਦੀ ਹਾਂ ਕਿ ਇਸ ਤੋਂ ਅਗਲੀ ਲਿਸਟ ਜਿਹੜੀ ਹੈ ਉਹ ਪੂਰੀ ਪੱਕੀ ਹੈ। ਅਤੇ ਜਿਹੜੇ ਕੈਂਡੀਡੇਟਸ ਜਿਹੜੇ ਹੈਗੇ ਆ ਵੀ ਕੱਟ ਆਫ ਦੇ ਬਿਲਕੁਲ ਨੇੜੇ ਹੀ ਉਹਨਾਂ ਦੇ ਨੰਬਰ ਹੈਗੇ ਆ, ਬਸ 1-2 ਨੰਬਰਾਂ ਤੋਂ ਹੀ ਜਿਹੜੇ ਪਿੱਛੇ ਹੈਗੇ ਆ, ਤਾਂ ਉਹ ਜ਼ਰੂਰ ਆਪਣੇ ਜਿਹੜੇ ਡਾਕੂਮੈਂਟਸ ਤਿਆਰ ਰੱਖਣ, ਕਿਉਂਕਿ ਇੱਕ ਲਿਸਟ ਜਿਹੜੀ ਸਕਰੂਟਨੀ ਵਾਸਤੇ ਹੋਰ ਆਏਗੀ। ਬਾਕੀ ਦੇਖੋ 300 ਕੈਂਡੀਡੇਟਸ ਬੁਲਾਏ ਆ ਸਕਰੂਟਨੀ ਵਾਸਤੇ, ਆਪਾਂ ਇਸ ਪੂਰੀ ਐਗਜ਼ਾਮਪਲ ਦੇ ਵਿੱਚ ਇਹ ਮੰਨ ਕੇ ਚੱਲੇ ਹਾਂ ਕਿ 300 ਬੱਚਾ ਜਿਹੜਾ ਇੱਥੇ ਜਿਹੜਾ ਅੱਜ ਸੈਕਿੰਡ ਲਿਸਟ ਲਈ ਬੁਲਾ ਲਿਆ ਹੁਣ ਵੀ ਉਹ ਪੂਰਾ ਦਾ ਪੂਰਾ ਸਿਲੈਕਟ ਹੋ ਜਾਏਗਾ। ਬਟ ਅਗਰ ਬਾਏ ਚਾਂਸ ਕੋਈ ਇੱਕ ਅੱਧੇ ਰੀਜ਼ਨ ਕਰਕੇ ਇੱਥੋਂ ਵੀ ਜਿਹੜੀਆਂ ਹੈਗੀਆਂ ਸੀਟਸ ਵੇਕੈਂਟ ਹੁੰਦੀਆਂ ਨੇ, ਤਾਂ ਫਿਰ ਉਹ ਸੀਟਸ ਵੀ ਵੇਕੈਂਟ ਹੋਣਗੀਆਂ, ਉਹਦੇ ਕਰਕੇ ਵੀ ਇੱਕ ਲਿਸਟ ਦੇ ਵਿੱਚ ਸੀਟਸ ਜਿਹੜੀਆਂ ਉਹ ਵੱਧ ਜਾਣਗੀਆਂ। ਲੇਕਿਨ ਅਗਰ ਆਪਾਂ ਸਾਰੇ ਵੀ ਸਿਲੈਕਟ ਮੰਨ ਕੇ ਚੱਲੀਏ ਤਾਂ ਵੀ 316 ਦੀ ਜਿਹੜੀ ਲਿਸਟ ਹੈ ਉਹ ਹੋਰ ਪੱਕੀ ਆਏਗੀ। ਅਤੇ ਇਹ ਸੀਗਾ ਜੀ ਐਨਾਲਿਸਿਸ, ਜਿੰਨਾ ਕੁ ਮੈਨੂੰ ਸਮਝ ਆਇਆ ਸੀ ਆਪਣੇ ਵੱਲੋਂ, ਜਿੰਨੀ ਮੈਨੂੰ ਨੌਲੇਜ ਹੈ ਤੁਹਾਨੂੰ ਦੇਣ ਦੀ ਕੋਸ਼ਿਸ਼ ਕੀਤੀ ਹੈ। ਅਤੇ ਆਈ ਹੋਪ ਤੁਹਾਡੀ ਇਨਫੋਰਮੇਸ਼ਨ ਜਿਹੜੀ ਯੂਜ਼ਫੁਲ ਰਹੀ ਹੋਏਗੀ। ਪਲੀਜ਼ ਵੀਡੀਓ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਓ, ਅਤੇ ਨਾਲ ਹੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ, ਕਿਉਂਕਿ ਤੁਹਾਨੂੰ ਪਤਾ ਹੁਣ ਸਾਰੀਆਂ ਹੀ ਲਿਸਟ ਜਿਹੜੀਆਂ ਨੇ ਉਹ ਆਉਣ ਵਾਲੀਆਂ ਨੇਗੀਆਂ, ਨੋਟੀਫਿਕੇਸ਼ਨਸ ਡੇ ਬਾਏ ਡੇ ਆਉਂਦੀਆਂ ਨੇ। ਸਾਰੀਆਂ ਨੋਟੀਫਿਕੇਸ਼ਨਸ ਦੀ ਅਪਡੇਟ ਜਿਹੜੀ ਆ ਟਾਈਮ ਸਿਰ ਅਤੇ ਸਭ ਤੋਂ ਪਹਿਲਾਂ ਪਾਉਣ ਲਈ ਇਸ ਚੈਨਲ ਦੀ ਨੋਟੀਫਿਕੇਸ਼ਨ ਜਿਹੜੀ ਤੁਹਾਨੂੰ ਔਨ ਕਰਨੀ ਪਏਗੀ। ਕਿਸ ਤਰ੍ਹਾਂ ਕਰ ਸਕਦੇ ਹੋ, ਬੈਲ ਆਈਕਨ ਨੂੰ ਪ੍ਰੈਸ ਕਰੋਗੇ ਤਾਂ ਆਲ ਸ਼ੋ ਹੋਏਗਾ, ਆਲ 'ਤੇ ਕਲਿੱਕ ਕਰਨ ਨਾਲ ਤੁਹਾਡੀ ਸਾਰੀਆਂ ਨੋਟੀਫਿਕੇਸ਼ਨਸ ਜਿਹੜੀਆਂ ਔਨ ਹੋ ਜਾਣਗੀਆਂ। ਤੁਸੀਂ ਫੇਸਬੁੱਕ 'ਤੇ ਵੀ ਫੋਲੋ ਕਰ ਸਕਦੇ ਹੋ, ਉਸਦਾ ਲਿੰਕ ਡਿਸਕ੍ਰਿਪਸ਼ਨ ਬਾਕਸ 'ਚੋਂ ਮਿਲ ਜਾਏਗਾ। ਥੈਂਕ ਯੂ।